सत श्री अकाल जी, हरजिंदर वालिया यूट्यूब चैनल ते तुहाडा स्वागत। प्यारे दर्शको, पहली बार मैं काफ़ी दिनों बाद सरदार भगवंत सिंह मान ते मान सरकार की प्रशंसा कर रहा। बहुत बार आलोचना की, बहुत सारे बंदियां ने यह भी कहा कि टाइम दिओ, ते यह कह के उन्हां दी निंदिया नूं रद्द किया कि जदों गरंटियां देन लगे सी उदों इन्होंने कहा सी कि सानूं थोड़ा टाइम लगू, साडा खजाना खाली है, नहीं कहा सी ना। इस करके उदों आलोचना की, तो फिर आलोचना की कि राजसभा दे विच जिस तरह के मैंबर भेजे, किसी तो पुछया पंजाबियों तो, हुण तां पुछ रहे ने कि जी बजट भी तुहानूं पुछ के बनावांगे, जनता का बजट। सो ये सारिया गल्लां करके असी आलोचना भी करते रहे, पर अज मैं ये वीडियो प्रशंसा च पा रहा। किस गल की प्रशंसा? ना तो एक एम एल ए एक पेनशन की प्रशंसा, वो भी कम वधिया सी, ते ना ही मैं ये कहना कि तुसी जमीना छड़ा रहे हो, नजायज़ कब्जे खत्म कर रहे हो, प्रशंसा तो वो भी करनी बनती है कुलदीप सिंह धालीवाल की कीती। ते इसे तरीके नाल जिहड़ी वाधू सिक्योरिटी लई है उहदी भी प्रशंसा कीती। लेकिन अज मसला इदों भी वड्डा है। मसला है पंजाब दे पानियां नूं बचाउण दा, मसला है झोने की सीधी बिजाई का। ते सचमुच ही मैं जदों ये गल कर रहा हां, मेरा बहुत प्यारा मित्र प्रसिद्ध शायर कलवंत ग्रेवाल याद आ रहा है। उन्होंने 1957 च लिखिया सी, दिल टुटदे हवावां दे बूंद बूंद तरस गए असी पुत दरियावां दे। ते हुण जदों दरियावां दे पुत बूंद बूंद लई तरसन दी हालत विच पहुँच चुके ने, उस वेले पानी बचाउणा बहुत जरूरी है। ते इह गल चाहीदी तां पहलियां सरकारां नूं करनी सी, खास तौर ते प्रकाश सिंह बादल होरां नूं करनी चाहीदी सी, नहीं कीती। ते हुण भगवंत सिंह मान जदों बार बार ये कहिंदे ने कि जी तुसी सिद्धी बिजाई करो, तुहानूं 1500 रुपया किले मगर असी सहायता देवांगे, उहदे नाल कल्ले 1500 दी गल नहीं, गल तां इक माहौल बनाउण दी है, गल तां किसानां कोले सुनेहा पहुँचाउण दी है कि कद्दू करके बीजिया झोना ते बिना कद्दू किते, जां इह कह लो सीधी बिजाई झोने दी करके भी तुसी उन्ना ही झाड़ लै सकदे हो जिन्ना तुसी कद्दू करके। ते जदों कद्दू करके तुसी झोना बीजदे हो उहदे नालों सीधी बिजाई च 20-35% पानी भी पंजाब का बचता है, और किसानां दी लेबर भी बचती है। तकरीबन 4000 किले का किसानां नूं बचता है, ये ख्याल रखने वाली गल है। ना सिर्फ लेबर बचती है, तो उहदे नाल सीधे तौर पर साडा जिहड़ा बिजली का संकट है उहदा भी थोड़ा बहुता हल हुंदा है। तो ये जिहड़ी बिजाई है ना, ये जदों सीधी बिजाई करदे हो ते जे टाइम सिर कर लोगे ते फिर एक होर वाधू फसल भी लई जा सकती है। पंजाब दे धरती हेठले पानी नूं बचाउण लई ये बहुत जरूरी है कि आपां सीधी बिजाई वल नूं आईए। ते वैसे तां मैं एक प्रोग्राम कीता जिहदे विच डॉक्टर दलेर सिंह, जिहड़े एग्रीकल्चर डिपार्टमेंट दे विच इनफॉर्मेशन अफसर रिटायर हुए, जां डॉक्टर बलविंदर सिंह जिहड़े डिप्टी डायरेक्टर हुंदे सी खेतीबाड़ी महकमे च, इन्हां नाल गल कीती। एक किसान सरदार जसपाल सिंह सरपंच ने सुहाजपुर दे, उन्हां नूं भी बुलाया। जदों मैं उन्हां नाल गल कीती बड़े हैरानी वालियां गल्लां सामने आईयां। जसपाल सिंह ने दस्सिया, कहिंदा मैं तां अज तों 12-15 साल पहलां बिजाई शुरू कीती। मैं कहा तुहानूं कैसे पता लग्या? कहिंदे मैं एक आर्टिकल पढ़िया सी एक अखबार च जिहदे च लिखिया सी कि अमरीका च
ਜਹਾਜ਼ ਰਾਹੀਂ ਸੱਟਾ ਦੇ ਦਿੰਦੇ ਨੇ, ਉਹ ਸੱਟੇ ਨਾਲ ਹੀ ਕਹਿੰਦੇ ਉਹ ਬੀਜ ਲੈਂਦੇ ਨੇ। ਅਤੇ ਕਹਿੰਦੇ ਮੈਂ ਸੋਚਿਆ ਜੇ ਉਹ ਕਰਦੇ ਨੇ ਅਸੀਂ ਵੀ ਕਰਕੇ ਦੇਖੀਏ। ਕਹਿੰਦੇ ਬਹੁਤ ਵਧੀਆ ਰਿਹਾ, ਮੈਂ ਤਾਂ ਝਾੜ ਵੀ ਬਹੁਤ ਨਿਕਲਿਆ। ਅਤੇ ਉਸ ਦਿਨ ਤੋਂ ਉਹ ਝੋਨਾ ਸਿੱਧਾ ਬੀਜ ਰਹੇ ਨੇ। ਲੇਕਿਨ ਜਿਹੜੀ ਗੱਲ ਮੈਂ ਕਰਨੀ ਆ, ਡਾਕਟਰ ਦਲੇਰ ਸਿੰਘ ਨੇ ਅਸਲੇ ਮੂਮੈਂਟ ਇਹ 96-97 'ਚ ਸ਼ੁਰੂ ਕੀਤੀ ਸੀ, ਔਰ ਉਹਨਾਂ ਦੀ ਸਪੋਰਟ ਜਾਂ ਉਹਨਾਂ ਨੂੰ ਰਿਕੋਗਨਾਈਜ਼ ਕੀਤਾ ਸਰਦਾਰਾ ਸਿੰਘ ਜੌਹਲ ਨੇ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਜੌਹਲ ਸਾਹਿਬ ਨੇ ਕਿਹਾ, ਮੈਂ ਪੁਰਾਣੀਆਂ ਕਟਿੰਗ ਦੇਖੀਆਂ, ਜਦੋਂ ਮੈਂ ਇਹ ਦੇਖਿਆ ਕਿ ਜੌਹਲ ਸਾਹਿਬ ਰਿਕਮੈਂਡ ਕਰਦੇ ਨੇ ਔਰ ਆਪ ਵੀ ਬੀਜਦੇ ਨੇ, ਤਾਂ ਉਸ ਵੇਲੇ ਉਹਨਾਂ ਦੀ ਰਿਕਮੈਂਡੇਸ਼ਨ ਤੋਂ ਬਾਅਦ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਪੰਜਾਬ ਸਰਕਾਰ ਸਲਾਹ ਮੰਗਦੀ ਹੈ ਅਤੇ ਯੂਨੀਵਰਸਿਟੀ ਸਲਾਹ ਉਲਟ ਦਿੰਦੀ ਹੈ। ਉਹ ਕਹਿੰਦੀ ਹੈ ਨਹੀਂ, ਇਹ ਪੋਸੀਬਲ ਨਹੀਂ, ਜਿਹੜਾ ਹੈ ਕੱਦੂ ਕੀਤਾ ਝੋਨਾ ਹੀ ਇੱਥੇ ਉੱਗ ਸਕਦਾ। ਅਤੇ ਹੈਰਾਨੀ ਤਾਂ ਉਦੋਂ ਹੋਈ, ਉਹੀ ਯੂਨੀਵਰਸਿਟੀ ਹੁਣ 20-22 ਸਾਲ ਬਾਅਦ ਇਹ ਕਹਿ ਰਹੀ ਹੈ ਕਿ ਸਾਡੇ ਕਿਸਾਨਾਂ ਨੂੰ ਝੋਨਾ ਜਿਹੜਾ ਹੈ ਉਹ ਸਿੱਧਾ ਬੀਜਣਾ ਚਾਹੀਦਾ। ਅਤੇ ਜੇ ਅਸੀਂ ਇਹ ਗੱਲ ਸੱਚ ਮੰਨੀਏ ਤਾਂ ਉਸ ਵੇਲੇ ਜਿਹੜੇ ਵਿਗਿਆਨੀਆਂ ਨੇ, ਖੇਤੀ ਵਿਗਿਆਨੀਆਂ ਨੇ ਇਹ ਕਿਹਾ ਸੀ ਕਿ ਸਿੱਧੀ ਬਿਜਾਈ ਸੰਭਵ ਨਹੀਂ, ਉਹਨਾਂ 'ਤੇ ਕੋਈ ਐਕਸ਼ਨ ਹੋਏਗਾ, ਹੋਣਾ ਤਾਂ ਚਾਹੀਦਾ, ਜ਼ਿੰਮੇਵਾਰੀ ਤਾਂ ਤੈਅ ਹੋਣੀ ਚਾਹੀਦੀ ਹੈ। ਜੇ ਪਿਛਲੇ 20-22 ਸਾਲ ਦੇ ਵਿੱਚ ਜਿਸ ਤਰੀਕੇ ਨਾਲ ਪੰਜਾਬ ਦਾ ਪਾਣੀ ਖਰਾਬ ਹੋਇਆ ਹੈ, ਉਹ ਤਾਂ ਫਿਰ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਹੈ। ਨਹੀਂ ਤਾਂ ਡਾਕਟਰ ਦਲੇਰ ਸਿੰਘ ਉਦੋਂ ਦੇ ਕਹਿ ਰਹੇ ਨੇ, ਕਰਕੇ ਦਿਖਾ ਰਹੇ ਨੇ। ਔਰ ਮੈਂ ਇਸ ਗੱਲ ਕਰਕੇ ਭਗਵੰਤ ਸਿੰਘ ਮਾਨ ਦੀ ਪ੍ਰਸ਼ੰਸਾ ਕਰਦਾ ਕਿ ਉਹਨਾਂ ਨੇ ਪਹਿਲਾਂ ਵਾਲੇ ਮੁੱਖ ਮੰਤਰੀਆਂ ਵਾਂਗ ਨਹੀਂ ਕੀਤਾ, ਉਹਨਾਂ ਨੇ ਇੱਕਦਮ ਜਿਹੜਾ ਹੈ ਡਿਸੀਜ਼ਨ ਲਿਆ ਕਿ ਤੁਸੀਂ ਝੋਨਾ ਸਿੱਧਾ ਬੀਜੋ, 10 ਮਈ ਤੁਹਾਨੂੰ ਡੇਟ ਦਿੱਤੀ ਹੈ ਅਤੇ ਤੁਸੀਂ ਇਹਨੂੰ ਬੀਜੋ, ਅਤੇ ਨਾਲ ਤੁਹਾਨੂੰ ਉਹਨਾਂ ਨੇ ਪਾਣੀ ਵੀ ਦਿੱਤਾ ਅਤੇ ਨਾਲ ਇਹ ਕਿਹਾ ਕਿ 1500 ਦੇਵਾਂਗੇ। ਹਾਲਾਂਕਿ ਕਿਸਾਨ ਜਥੇਬੰਦੀਆਂ ਇੱਥੇ ਇਸ ਇਸ਼ੂ 'ਤੇ ਦੁਫਾੜ ਹੋਈਆਂ ਲੱਗਦੀਆਂ ਨੇ। ਸਰਦਾਰ ਜੋਗਿੰਦਰ ਸਿੰਘ ਅਗਰਾਹਾਂ ਜਿਹੜੇ ਭਾਰਤੀ ਕਿਸਾਨ ਯੂਨੀਅਨ ਅਗਰਾਹਾਂ ਵਾਲੇ ਨੇ, ਉਹ ਕਹਿੰਦੇ ਨੇ ਜੀ 10,000 ਦਿਓ। ਇਹ ਵੀ ਗੱਲ ਮੈਨੂੰ ਠੀਕ ਨਹੀਂ ਲੱਗੀ, ਹਾਲਾਂਕਿ ਮੈਨੂੰ ਲੱਗਦਾ ਕਿ ਅਗਰਾਹਾਂ ਸਾਹਿਬ ਭਗਵੰਤ ਮਾਨ ਦੇ ਨਾਲ ਹੀ ਨੇ। ਅਤੇ ਦੂਜੇ ਪਾਸੇ ਕੋਈ 5,000 ਮੰਗ ਰਿਹਾ, ਕੋਈ ਇੱਦੂ ਜ਼ਿਆਦਾ ਮੰਗ ਰਿਹਾ, ਕੋਈ ਘੱਟ ਮੰਗ ਰਿਹਾ। ਪਰ ਮੈਨੂੰ ਡਾਕਟਰ ਦਲੇਰ ਸਿੰਘ ਦੀ ਗੱਲ ਸਹੀ ਲੱਗੀ, ਉਹ ਕਹਿੰਦੇ ਜਿੰਨਾ ਮਰਜ਼ੀ ਦੇ ਦਿਉ, ਇਹਦਾ ਕਿਸਾਨ ਨੂੰ ਤਾਂ ਫਾਇਦਾ ਹੋਣਾ ਹੀ ਹੋਣਾ, ਪੈਸਾ ਜ਼ਿਆਦਾ ਮੈਟਰ ਨਹੀਂ ਕਰਦਾ, ਜ਼ਿਆਦਾ ਮੈਟਰ ਕਰਦਾ ਪਾਣੀ ਬਚਾਉਣਾ। ਅਤੇ ਸਿੱਧੀ ਬਿਜਾਈ 'ਚ ਨੁਕਸਾਨ ਕੋਈ ਨਹੀਂ, ਫਾਇਦਾ ਹੀ ਫਾਇਦਾ, ਲੇਬਰ ਦਾ ਫਾਇਦਾ, ਪਾਣੀ ਦਾ ਫਾਇਦਾ, ਝਾੜ ਉਨਾ ਹੀ ਨਿਕਲਦਾ। ਕਹਿੰਦੇ ਮੈਂ ਕਿਹਾ ਜੀ ਪਹਿਲਾਂ ਕਿਉਂ ਨਹੀਂ ਕਰਦੇ ਸੀ? ਕਹਿੰਦੇ ਪਹਿਲਾਂ ਸਾਡੇ ਕੋਲ ਬੀਡੀਸਾਈਡਸ ਨਦੀਨ ਨੂੰ ਮਾਰਨ ਲਈ ਦਵਾਈਆਂ ਵਧੀਆ ਨਹੀਂ ਹੁੰਦੀਆਂ ਸੀ 20-25 ਸਾਲ ਪਹਿਲਾਂ। ਹੁਣ ਤਾਂ ਐਸੀ ਕੋਈ ਪ੍ਰੋਬਲਮ ਨਹੀਂ, ਤੁਸੀਂ ਬੀਜੋ। ਅਤੇ ਫਿਰ ਇੱਕ ਤਰੀਕਾ, ਮੈਂ ਆਪ ਕਿਸਾਨਾਂ ਨੂੰ ਲੋਕਾਂ ਨਾਲ ਗੱਲ ਕਰਕੇ, ਕਿਸਾਨਾਂ ਨਾਲ ਗੱਲ ਕਰਕੇ ਤੁਹਾਨੂੰ ਮੈਂ ਸਲਾਹ ਦੇ ਰਿਹਾ ਜੀ, ਤੁਸੀਂ ਇਸ ਤਰ੍ਹਾਂ ਕਰੋ, ਜੇ ਨਹੀਂ ਵੀ ਰਿਸਕ ਲੈਣਾ ਚਾਹੁੰਦੇ, ਤੁਸੀਂ ਜੇ ਤੁਹਾਡੇ ਕੋਲ 5 ਕਿੱਲੇ ਨੇ, 1 ਕਿੱਲਾ ਲਾ ਕੇ ਦੇਖ ਲਓ, ਅਗਲੀ ਵਾਰ ਫਿਰ ਸਹੀ, ਅਤੇ ਜੇ ਤੁਹਾਨੂੰ ਠੀਕ ਲੱਗਿਆ ਫਿਰ ਤੁਸੀਂ ਵਧਾ ਲਿਓ। ਚੰਗੀ ਗੱਲ ਤਾਂ ਇਹੀ ਹੈ ਕਿ ਆਪਾਂ ਇਸ ਪਾਸੇ ਨੂੰ ਵਧੀਏ। ਪੰਜਾਬ ਸਰਕਾਰ ਨੇ ਟੀਚਾ ਪਿਛਲੇ ਸਾਲ ਜਿਹੜਾ ਮਿਥਿਆ ਸੀ 50,000 ਹੈਕਟੇਅਰ ਦਾ ਸੀ। ਹੈਕਟੇਅਰ ਮਤਲਬ 2.5 ਕਿੱਲੇ ਦਾ ਹੁੰਦਾ ਹੈ, ਸਮਝੋ 1 ਹੈਕਟੇਅਰ। ਅਤੇ ਹੁਣ ਉਹ ਕਹਿੰਦੇ 27,000 ਹੋਰ 50 'ਚ ਲਾ ਲਓ, ਜਾਣੀ 77,000 ਹੈਕਟੇਅਰ ਦੀ ਗੱਲ ਪੰਜਾਬ 'ਚ ਹੋਏਗੀ। ਪਰ ਮੈਨੂੰ ਲੱਗਦਾ ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਕਾਫੀ ਗਿਣਤੀ 'ਚ ਲੋਕ ਸਿੱਧੀ ਬਿਜਾਈ ਕਰਨਗੇ ਅਤੇ ਕਰਨੀ ਵੀ ਚਾਹੀਦੀ ਹੈ। ਮੇਰਾ ਖਿਆਲ ਹੈ ਕਿ ਇਸ ਪਾਸੇ ਪੰਜਾਬ ਨੂੰ ਸੋਚਣਾ ਚਾਹੀਦਾ, ਪਾਣੀ ਨੂੰ ਬਚਾਉਣ ਵੱਲੋਂ ਆਪਾਂ ਨੂੰ ਅੱਗੇ ਵਧਣਾ ਚਾਹੀਦਾ। ਅੱਜ ਇੰਨਾ ਹੀ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ।